मेरे साहब बड़े परम वैराग विच बोले आख्या पैंदिया तेनू पुत्रां वांगू रीझां नाल पालिया सी। जिहड़ा रीझां नाल पालिया होवे ना घिओ मखणा नाल, बकायदा हुक्म करदे सी वी सानू विखा के खुराक देनी है इहनू। बाबा अटल राय जी छोटी उम्र च महाराज जी दे साहिबजादे शरीर छड गए सन, उदों नेत्र सजल नहीं होए। अज दो बूंदा जिवें मोती छेवें पातशाह दे नेत्रां चों जमीन ते डिगे है। ते कहिंदे पैंदिया तैनूं पुत्रां वांगू पालिया सी बच्चिया, वचन कीता कि हुण जंग नहीं लड़ना। करतारपुर साहब दा जंग लड़न तो बाद साहब कीरतपुर साहब आए, इत्थे आके मेरे साहब ने मुड़ के शिकार तक नहीं खेडे। गुरदेव दा हिरदा इतना कोमल ते द्रवीभूत है, वेखण वाले नूं जापदा कि रण दे मैदान च खलोते ने। ते खबरे बड़ा विकराल रूप है, पर जंग दे मैदान विच खलोते भी सूरमताई नाल लड़दिया होया भी मेरे साहब दे हिरदे विच परउपकारी बिरती है, जिसनू वेख के भाई साहब भाई गुरदास जी कहिंदे है वड जोधा बहु परउपकारी। कश्मीर च बैठी जे माई भाग भरी अरदजोई करती है ते मेरे साहब जाके उन्हूं दर्शन दिंदे है। गरीबनी भाग भरी ने आप सूत्र दे नाल धागा कत के कपड़ा तैयार करा के चोला बना रखिया सी। जदों साहब दे दर्शन कीते वेख्या ये तां रेशम दे कपड़े पाउण वाले, मैं गरीबनी दा ये सूत्र दा बनिया कपड़ा कित्थे पाउणगे। लुको लिया। गरीबां नूं नवाजण वाले मीरी पीरी दे मालक साहब कहिंदे आ माई भाग भरी साडा चोला कित्थे आ, उह तां लैण लई असीं आए हाँ। नेत्र माई भाग भरी दे सजल होए ते चोला अगे कीता, उस रेशम दे चोले दी परवाह ना करदिआं उहदे उत्तों दी उह धागे वाला सूत्र दे धागे दा कत्तिआ चोला पहन के गरीबां नूं नवाजण दे बिरद दी संभाल करदे। गुजरात विच मियां दौलां नूं कृतार्थ करदे है। जे नानक माता साहब विखे बाबा अलमस्त ने आराधना कीती पीली भीत दे इलाके च, उत्थे पहुँच के बाबे अलमस्त दी रखिया करके जगत गुरु गुरु नानक साहब दे अस्थान दी मर्यादा बहाल करदे ने। ते जे डरोली च बैठे भाई साईं दास ने आराध्या ते उन्हूं जा के दर्शन दिंदे है। जंगल विच दोवें प्यो ते पुत्र भाई साधु ते भाई रूपा, जल सी ठंडा पिया होया ते वेख्या बड़ा शीतल जल, ते गर्मियां दे दिन ने छेवें पातशाह छकण तां किरतार्थ होईए। डरोली विच ठंडे थां ते पए साहिब दे मन च खिच पई, घोड़े ते बैठे कल्ले भाई रूप चंद ते साधु दे कोल जा पहुंचे ते जाके जल छक के दोनों नूं किरतार्थ करदे है। ऐसे महान सतगुरु मीरी पीरी दे मालक श्री गुरु हरगोबिंद साहब सच्चे पातशाह दयानिध स्वामी जी दे पावन पवित्र प्रकाश पुरब दिहाड़े दियां समुचियां गुरु कियां साजियां नवाजियां संगतां नूं लख लख वधाइयां हन। बाबा बंदा सिंह जी बहादुर, अज दे दिन पहला गुरदास दंगल दी गढ़ी चों गिरफ्तार करके 740 सिंघां समेत दिल्ली लजाया गया। एक एक 100 सिंघ नूं रोज शहीद किया जाता है। शेख बख्तियार काकी जी दी मजार दे नेड़े बाबा बंदा सिंह बहादुर जी नूं बिठाया गया।
ਸਰੀਰ ਚੋਂ ਜਮੂਰਾਂ ਨਾਲ ਮਾਸ ਨੋਚਿਆ ਗਿਆ। 4 ਸਾਲ ਦਾ ਬੱਚਾ ਗੋਦ 'ਚ ਬਿਠਾ ਕੇ ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨਿਆ ਗਿਆ। ਪਰ ਬਾਬਾ ਬੰਦਾ ਸਿੰਘ ਜੀ ਬਹਾਦਰ ਅਡੋਲ ਬੈਠੇ ਨੇ। ਅਨੇਕਾਂ ਤਸ਼ੱਦਦ ਦਿੱਤੇ ਗਏ, ਚਿਹਰੇ 'ਤੇ ਕ੍ਰਾਂਤੀ ਹੈ। ਫਰਕਸ਼ੀਅਰ ਪੁੱਛਦਾ ਹੈ, ਬੰਦਾ ਬਹਾਦਰ ਤੂੰ ਕਿਸ ਮਿੱਟੀ ਦਾ ਬਣਿਆ, ਤੇਰੀਆਂ ਹੱਡੀਆਂ ਵੱਖਰੀਆਂ ਹੋ ਗਈਆਂ ਨੇ ਮਾਸ ਨਾਲੋਂ, ਬੋਟੀ ਤੇਰੇ ਤਨ 'ਤੇ ਮਾਸ ਦੀ ਨਹੀਂ ਰਹਿਣ ਦਿੱਤੀ, ਪਰ ਤੇਰੇ ਚਿਹਰੇ 'ਤੇ ਉਸੇ ਤਰ੍ਹਾਂ ਦੀ ਕ੍ਰਾਂਤੀ ਅਤੇ ਜਲਾਲ ਹੈ ਕਿ ਤੈਨੂੰ ਦਰਦ ਨਹੀਂ ਹੁੰਦੀ। ਅਤੇ ਬਾਬਾ ਬੰਦਾ ਸਿੰਘ ਜਵਾਬ ਦਿੰਦੇ ਆ, ਫਰਕਸ਼ੀਅਰ ਤੂੰ ਕਿਲੇ 'ਚ ਬੈਠਾ ਹੋਵੇਂ, ਕਿਲੇ ਦੀਆਂ ਕੰਧਾਂ ਨੂੰ ਕੋਈ ਡਾਂਗਾਂ ਨਾਲ ਤੋੜੀ ਜਾਵੇ, ਸਬਲਾਂ ਨਾਲ ਪੁੱਟੀ ਜਾਵੇ, ਕਿ ਤੈਨੂੰ ਅੰਦਰ ਬੈਠੇ ਨੂੰ ਦਰਦ ਹੋਵੇਗੀ? ਕਹਿੰਦਾ ਨਹੀਂ। ਕਹਿੰਦੇ ਸਰੀਰ ਮੇਰਾ ਕਿਲਾ, ਇਹਦੇ ਵਿੱਚ ਬੈਠਾ ਮੈਂ ਆਤਮਾ ਸਵਰੂਪ ਹਾਂ। ਕਲਗੀਧਰ ਦੀ ਕਿਰਪਾ ਨਾਲ ਉਸ ਆਤਮ ਤੱਤ ਨੂੰ ਮੈਂ ਜਾਣਿਆ। ਮੇਰਾ ਜਿਹੜਾ ਉਹ ਆਤਮਾ ਦਾ ਸਵਰੂਪ ਹੈ, ਮੇਰੇ ਉਸ ਆਤਮ ਸਵਰੂਪ ਨੂੰ ਤੇਰੇ ਜਮੂਰ ਨੋਚ ਨਹੀਂ ਸਕਦੇ, ਤੇਰੇ ਸ਼ਸਤਰ ਕੱਟ ਨਹੀਂ ਸਕਦੇ। ਮੈਂ ਉਸ ਰੰਗ ਦੇ ਵਿੱਚ ਟਿਕਿਆ ਹੋਇਆ, ਇਹ ਸਰੀਰ ਤਾਂ ਬਾਹਰਲਾ ਕਿਲਾ ਹੈ। ਤੋ ਇਸ ਪ੍ਰਕਾਰ ਨਾਲ ਅੱਜ ਦੇ ਦਿਨ ਅਨੇਕਾਂ ਤਸੀਹੇ ਚੱਲਦਿਆਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣਾ ਆਪਾ ਗੁਰੂ ਪੰਥ ਤੋਂ ਕੁਰਬਾਨ ਕੀਤਾ। ਉਹਨਾਂ ਦੇ ਸਮੇਤ ਅਨੇਕਾਂ ਸਿੰਘ ਸ਼ਹੀਦ ਕੀਤੇ ਗਏ, ਉਹਨਾਂ ਦੇ ਬੱਚੇ ਨੂੰ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਤ ਉਹਨਾਂ ਸਮੂਹ ਸ਼ਹੀਦਾਂ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ ਹੈ, ਨਮਸਕਾਰ ਹੈ। ਇਤਿਹਾਸ ਦੀ ਕਥਾ ਆਪ ਜੀ ਸਰਵਣ ਕਰ ਰਹੇ ਹੋ। ਸ੍ਰੀ ਅਨੰਦਪੁਰ ਸਾਹਿਬ ਦੇ ਕੁਝ ਪ੍ਰਸੰਗਾਂ ਦਾ ਜ਼ਿਕਰ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਕਰ ਰਹੇ ਨੇ ਕਿ ਕਿਵੇਂ ਮਸੰਦਾਂ ਨੂੰ ਸੋਧਾ ਲਾਇਆ, ਇਹਨਾਂ ਦੀਆਂ ਕੀਤੀਆਂ ਵਧੀਕੀਆਂ ਦੇ ਦੰਡ ਉਹਨਾਂ ਨੂੰ ਦਿੱਤੇ ਨੇ। ਸ੍ਰੀ ਅਨੰਦਪੁਰ ਸਾਹਿਬ ਮਹਾਰਾਜ ਜੀ ਛੱਡ ਕੇ ਜਿਵੇਂ ਜਾ ਰਹੇ ਨੇ, ਉਹ ਕਥਾ ਅੱਜ ਦੇ ਪ੍ਰਸੰਗ ਵਿੱਚ ਆ ਰਹੀ ਹੈ। ਆਓ ਕੁਝ ਸਮੇਂ ਲਈ ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਬਾਜਾਂ ਵਾਲੇ ਸਰਬੰਸਦਾਨੀ, ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰੇ ਬਹਾਦਰ, ਦੇ ਗੁਰ ਤੇ ਕੇ ਧਨੀ ਸਤਿਗੁਰੂ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹਾਕਰਾ ਗੰਜੋਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ, ਨੂਰ ਹਰ ਦਰ ਚਸ਼ਮ ਗੁਰੂ ਗੋਬਿੰਦ ਸਿੰਘ, ਰੂਹੂ ਹਰ ਦਰ ਜਿਸਮ ਗੁਰੂ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਸਤਿਗੁਰਾਂ ਦੇ ਪਾਵਨ ਸਵਰੂਪ ਨੂੰ ਹਿਰਦੇ ਵਿੱਚ ਵਸਾਉਂਦਿਆਂ ਹੋਇਆ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਮਾਤਾ ਗੁਜਰੀ ਪੀ ਤਬੇ ਸਤਿਗੁਰ ਮਨੇ ਸੁਕੀਨ। ਮਾਤਾ ਗੁਜਰੀ ਜੀ ਨੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਬਚਨ ਕਹੇ। ਕਲਗੀਧਰ ਪਾਤਸ਼ਾਹ ਜੀ ਨੂੰ ਮਸੰਦਾਂ ਦੇ ਬਾਬਤ ਕਿਹਾ, ਪਰ ਸਤਿਗੁਰੂ ਜੀ ਨੇ ਮਾਤਾ ਜੀ ਨੂੰ ਸਮਝਾਇਆ, ਪੰਥ ਖਾਲਸੇ ਹੱਥ ਤੈਂ ਸਭ ਕਿਛ ਕਿਉਂ ਕਰ ਦੀਨ। ਜਿਵੇਂ ਮਸੰਦਾਂ ਨੇ ਕਿਹਾ ਸੀ, ਮਾਤਾ ਜੀ ਨੇ ਸਾਹਿਬ ਨੂੰ ਕਹਿ ਦਿੱਤਾ ਕਿ ਤੁਸੀਂ ਇਹ ਸਾਰਾ ਕੁਝ ਘਰ ਦਾ ਖਾਲਸੇ ਪੰਥ ਦੇ ਹੱਥ ਕਰ ਦਿੱਤਾ, ਮਸੰਦਾਂ ਨੂੰ ਬਿਲਕੁਲ ਹੀ ਕੱਢ ਦਿੱਤਾ, ਸਾਰੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਕਰ ਦਿੱਤਾ।
गुरु घर विच जिन्नी आमदन खर्च जो भी है वह सारा प्रबंध तुसी खालसे दे हाथ विच दे दिता है। जो पाई ए दंगी बहुत दंगो मचावे। मसंद कहिंदे ने कि जिहड़ा खालसा है ये दंगई है, ये जंग युद्ध करन दे विच हर वेले लगे रहिंदे है, कदे किते जा के लड़ के उलांभा लै आए, कदे किते जा के लड़ाई करके उलांभा लै आउंदे है, ये तो लड़ाकू हन। लाए बुराई हम सिर जावे, ये किते ना किते लड़ भिड़ के साढ़े सिर ते बुराई ला जाणगे, एदा मसंद आखदे हन। वक्त बने कोई रहूगा ना पास, मसंद भी कहिंदे ने भी जदों गुरु ते गुरु पातशाह दे उत्ते जां गुरु घर ते औखा वेला आ गया ते आ जिहड़ा तुहाडा खालसा जिन्हां दे हथ च तुसी सारियां जिम्मेवारियां दे दित्तियां, इन्हां ने तुहाडे नाल नहीं खलोना, ये भज जाणगे सारे, ये तुहाडे नाल नहीं रहणगे। जिस को तू कहे खालसो खास, तुसी जिन्हां नूं खास खालसा कहिंदे हो के मेरा खालसा खास रूप है, ए पुत्र पराए किस काम आए, तेरे पराए पुत किसे काम नहीं आने, एदा आखदे ने मसंद मैनू आके के पराए पुत जेडे ने फिर काम नहीं आने, अपने जाए पिछे हटाए, तुसी तां अपने जेडे जाए ने उन्हां नूं भी पिछे हटा के इन्हां नूं मुखी कीता होया है, इन्हां नूं तुसी मूहरे कीता होया और अपने जायां नूं भी तुसी पिछे कर दिता है। बच कहे माए मने नकाए, माता जी ने इस तरह बहुत सारे बचन कहे पर कलगीधर पातशाह जी नूं पता सी कि माता जी नूं मसंदा ने आके इदां कह दिता है ते उन्हां मसंदा दी कहवत विच माता जी भोले पाए बचन कह रहे ने। तो सतगुर ने बैन अलाए, सतगुरु कलगीधर जी बोले, सुन माता गुजरी सुन लोकन उजरी। माता जी सुनो, ये जेड़े लोग ने ना ये चुगली करन वाली बिरती रखदे आ, जेड़े मसंद वगैरा ने ये अकल तो भी होने ने, ये हमेशा जेड़े लोग होंदे आ संसार दे इन्हां विच्चों बहुते लोकां दी बिरती हुंदी आ भी उजरी करनी, उजर करना जान बुझ के उजर करना। पंथ निंद उचारे सो कर पई थारे, ये पंथ दी निंदा करदे ने मसंद खोटे ते माता जी तुसी भी उन्हां दे नाल लग के पंथ नूं एदां कहोगे तां योग नहीं। तू निंदक डैकाई निंद पंथ ना सुन तू काई, माता जी ना निंदकां दे पासों तुसी पंथ दी निंदा ना सुनियो, ये गुरु नानक दा पंथ है, ये अकाल पुरख दा पंथ है। माता जी ना मसंदां कोलों जिहड़े निंदक ने इन्हां निंदकां कोलों पंथ दी निंदा ना सुनो। दोहरा तो सतगुर श्री खालसे आगे आयो कर दीन, कलगीधर जी ने खालसे नूं हुक्म कीता आनंदपुर साहब विच, संक न करिए किसे की जो लबे सुखा हो ची छीन। महाराज जी ने आख्या खालसा जी किसे दी कान कनोड़ नहीं रखनी बिना अकाल पुरख तो, क्योंकि खबर आन लगियां कि आलसून वालिया ने संगत लुट ली, कदे कहा जी बजरूड़ वालिया ने आके संगत लुट ली, कदे पता लगा भी नूह ग्राम है उन्होंने आके संगत लुट ली, आउंदी संगत नूं जाके तंग कीता है। जदों ये खबर होंदी तां महाराज जी कहिंदे खालसा जी आण नहीं मननी किसे मलेच्छ दी, जिहड़े वधीकी करदे आ वाधा करदे आ ना उन्हां दी भाजी दुगणी करके मोड़ के आउणी है, तिन्नां दी तेरां करके भाजी मोड़नियां उन्हां मलेच्छां नूं जिहड़े आउंदी जांदी संगत नूं भी तंग करदे ने, और उन्हां ते जा के अपना जोर विखाउणा बल विखाउणा है कि जे संगत दे उत्ते गुरसिखां दे उत्ते उह वधीकी करनगे ता फिर उन्हां नूं उहदा हरजाना भुगतना पवेगा। जो पई कई बार सिंगन ले लूट, इदा सिंघां ने कई बेरी जाना कई आलसून बजरूड़ नूं, ये नेड़े तेड़े कई पिंड सी आनंदपुर साहब दे विच जिहड़े गुजरां ते रंगड़ां दे पिंड सी, ये बड़ा परेशान करदे सी संगत कोलों माया लुट लैणी, इन्हां दीआं होणियां फिर उह भी लै आउणियां कि भाई जिहो जी बिरती नाल तुसीं चल्ले हो उदां ही तुहाडे नाल चल्लांगे।
कमलोट आदि सब कर लई छूट। कमलोट का जिहड़ा नरमोहगढ़ साहब वाली जगह इहदे नेड़े तेड़े कमलोट पिंड सी, ਉਹ ਸਾਰੇ ਪਿੰਡ ਫਿਰ ਜਾ ਕੇ ਖਾਲਸੇ ਨੇ ਮਾਰੇ। ਚੱਖੀ ਕਮਲੋਟ ਪਿੰਡ ਲੀਨੇ ਮਾਰੇ। ਇੱਕ ਨੇੜੇ ਚੱਖੀ ਪਿੰਡ ਹੈ, ਕਮਲੋਟ ਪਿੰਡ ਹੈ, ਉਹਨਾਂ ਪਿੰਡਾਂ ਦੇ ਉੱਤੇ ਖਾਲਸੇ ਨੇ ਆਪਣਾ ਹੱਥ ਖੋਲਿਆ। ਦੂਣ ਟਿੱਬੇ ਕਰ ਦੀਨੋ ਖਵਾਰੇ। ਜਿਹੜੇ ਦੂਣ ਦੇ ਇਲਾਕੇ ਦੇ ਵਿੱਚ ਬਹੁਤ ਸਾਰੇ ਪਿੰਡ ਸਨ, ਜੋ ਦੰਡ ਦਿੱਤਾ। ਤੋ ਪਰਬਤੀਆਂ ਆਨ ਮਚਾਈ ਲੜਾਈ। ਫਿਰ ਉਧਰੋਂ ਜਿਹੜੇ ਪਹਾੜੀਏ ਸਨ ਉਹ ਖਾਲਸੇ ਦੇ ਆ ਕੇ ਗਲ ਪੈਣ ਲੱਗ ਪਏ। ਸਿੰਘਨ ਦੀਏ ਰਾਜੇ ਭਜਾਈ। ਸਿੰਘਾਂ ਨੇ ਉਹਨਾਂ ਪਹਾੜੀ ਰਾਜਿਆਂ ਰਾਣਿਆਂ ਨੂੰ ਵੀ ਭਾਜੜਾਂ ਪਾ ਦਿੱਤੀਆਂ, ਉਹਨਾਂ ਨੂੰ ਵੀ ਭਜਾ ਦਿੱਤਾ। ਹੋਏ ਫਿੱਕੇ ਕਰ ਬੈਠੇ ਜਾਏ। ਜਿਹੜੇ ਪਹਾੜੀਏ ਰਾਜੇ ਸਨ ਜਦੋਂ ਸਿੰਘਾਂ ਦੇ ਹੱਥੋਂ ਹਾਰ ਕੇ ਗਏ ਤੇ ਫਿੱਕੇ ਜੇ ਹੋ ਕੇ ਘਰਾਂ ਚ ਬਹਿ ਗਏ, ਮੂੰਹ ਨਿੰਮੋ ਝੋਣੇ ਜੇ ਕਰਕੇ। ਮੁਲਕ ਲਿਓ ਉਨ ਸਿੰਘਨ ਉਗਰਾਹੇ। ਔਰ ਖਾਲਸੇ ਨੇ ਜਾ ਕੇ ਉਹਨਾਂ ਦੇ ਮੁਲਕਾਂ ਨੂੰ ਉਗਰਾਉਣਾ ਸ਼ੁਰੂ ਕਰ ਦਿੱਤਾ। ਜਿਹੜਾ ਟੈਕਸ ਉਹ ਰਾਜਿਆਂ ਨੂੰ ਭਰਦੇ ਸੀ ਨਾ, ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਖਾਲਸੇ ਨੇ ਆਪਣਾ ਕਰ ਲਾ ਦਿੱਤਾ। ਆਖਿਆ ਵੀ ਹੁਣ ਤੁਸੀਂ ਕਰ ਖਾਲਸੇ ਨੂੰ ਦੇਣਾ। ਫਰਿਆਦੀ ਕਹਿ ਲੂਰੀਏ ਦਿੱਲੀ ਗਏ। ਹੁਣ ਜਿਹੜੇ ਫਰਿਆਦੀ ਬਣ ਕੇ ਕਹਿ ਲੂਰੀਏ ਯਾਨੀ ਕਿ ਭੀਮ ਚੰਦ ਆਦਿਕ ਰਾਜੇ ਇਹ ਦਿੱਲੀ ਦਰਬਾਰ ਚ ਪਹੁੰਚੇ ਸ਼ਿਕਾਇਤ ਕਰਨ ਲਈ ਸਤਿਗੁਰਾਂ ਦੀ। ਸਭ ਪਰਬਤੀਆਂ ਪਰਸ ਕਹਿ ਲਏ। ਔਰ ਜਿੰਨੇ ਵੱਡੇ ਵੱਡੇ ਪਰਬਤੀਏ ਸਨ ਇਹਨਾਂ ਨੇ ਜਾ ਕਰਕੇ ਪੁਕਾਰ ਕੀਤੀ, ਆਖਿਆ ਜੀ ਸਾਨੂੰ ਤਾਂ ਸਾਰਿਆਂ ਨੂੰ ਆ ਕੇ ਖਾਲਸਾ ਜਿਹੜਾ ਉਗਰਾਣ ਲੱਗ ਪਿਆ। ਹੁਤੇ ਰਾਜੇ ਜੇ ਬਾਈ ਠਾਣੇ। ਜਿਹੜੇ ਬਾਈ ਧਾਰਾਂ ਦੀਆਂ ਰਿਆਸਤਾਂ ਦੇ ਪਹਾੜੀ ਰਾਜੇ ਸਨ। ਸੱਤ ਧਾਰਨ ਮਦ ਜਲੰਧਰੀ ਜਾਣੇ। ਜਿਹੜੀਆਂ ਸੱਤ ਧਾਰਾਵਾਂ ਸਨ ਉਹ ਤਾਂ ਜਲੰਧਰ ਦੇ ਸੂਬੇ ਦੇ ਅਧੀਨ ਸੀ। ਜਿਹੜਾ ਇਹ ਤਰਾਈ ਦਾ ਇਲਾਕਾ ਇਧਰ ਹੁਸ਼ਿਆਰਪੁਰ ਤੋਂ ਜਿਹੜਾ ਇਲਾਕਾ ਇੱਧਰ ਨੰਗਲ ਵਾਲੇ ਪਾਸੇ ਆਨੰਦਪੁਰ ਸਾਹਿਬ ਵਾਲੇ ਪਾਸੇ ਤੱਕ ਆਉਂਦਿਆਂ ਇਹ ਤਕਰੀਬਨ ਸੱਤ ਧਾਰਾਵਾਂ ਜਿਹੜੀਆਂ ਸਨ ਥੱਲੇ ਤਰਾਈ ਦੀਆਂ ਇਹ ਜਲੰਧਰ ਸੂਬੇ ਦੇ ਅਧੀਨ ਸਨ। ਤੋ ਆਏ ਆਨੰਦਪੁਰ ਕਤੀ ਲੜਾਈ। ਤੋ ਇੱਧਰੋਂ ਜਲੰਧਰ ਦੇ ਸੂਬੇਦਾਰ ਨੇ ਰਲ ਕੇ ਇਹਨਾਂ ਸੱਤ ਧਾਰ ਦਿਆਂ ਰਾਜਿਆਂ ਨੂੰ ਨਾਲ ਲਿਆ ਤੇ ਆਨੰਦਪੁਰ ਸਾਹਿਬ ਆ ਕੇ ਘੇਰਾਬੰਦੀ ਕੀਤੀ। ਹਾਰ ਭਜੇ ਵੈ ਰਾਜੇ ਬਾਈ। ਇਹਨਾਂ ਨੂੰ ਵੀ ਹਾਰ ਕੇ ਭੱਜਣਾ ਪਿਆ। ਅਖੀਰ ਬਾਈ ਧਾਰ ਦੇ ਰਾਜੇ ਇਕੱਠੇ ਹੋ ਕੇ ਆਏ, ਉਹ ਵੀ ਲੜ ਕੇ ਹਾਰ ਕੇ ਵਾਪਸ ਪਰਤੇ। ਤੋ ਸਭ ਰਾਜੇ ਸ਼ਰਮਿੰਦੇ ਪਏ। ਜਿੰਨੇ ਰਾਜੇ ਸਨ ਬੜੇ ਸ਼ਰਮਸਾਰ ਹੋਏ, ਸ਼ਰਮਿੰਦਾ ਹੋਏ। ਟਕੇ ਦੇਣ ਦਿੱਲੀ ਪਤ ਸੋ ਰਹੇ। ਇਹ ਫਿਰ ਟਕੇ ਦੇਣ ਵਾਸਤੇ ਦਿੱਲੀ ਬਾਦਸ਼ਾਹ ਦੇ ਕੋਲ ਗਏ। ਕਹੇ ਹਮਾਰੀ ਮਦਦ ਕਰੋ। ਕਹਿਣ ਲੱਗੇ ਵੀ ਹੁਣ ਟਕੇ ਤੁਹਾਨੂੰ ਦੇਈਏ ਕਿ ਆਨੰਦਪੁਰ ਸਾਹਿਬ ਗੁਰੂ ਜੀ ਨੂੰ ਦੇਈਏ, ਹੁਣ ਤੁਸੀਂ ਸਪਸ਼ਟ ਕਰੋ। ਅਖੀਰ ਨੂੰ ਇਹਨਾਂ ਨੇ ਜਾ ਕੇ ਦਿੱਲੀ ਦਰਬਾਰ 'ਚ ਇੱਦਾਂ ਰੋਏ ਵੀ ਟਕੇ ਤੁਹਾਨੂੰ ਤਾਰਿਆ ਕਰੀਏ ਕਿ ਆਨੰਦਪੁਰ ਸਾਹਿਬ ਦਿਆ ਕਰੀਏ ਗੁਰੂ ਜੀ ਨੂੰ, ਜੇ ਤਾਂ ਤੁਸੀਂ ਲੈਣੇ ਆ ਫਿਰ ਸਾਡੀ ਮਦਦ ਕਰੋ, ਫੌਜਾਂ ਭੇਜੋ ਸਾਡੀ ਮਦਦ ਵਾਸਤੇ। ਨਹੀਂ ਤੋ ਮਾਮਲੋ ਉਨਹੀ ਕੋ ਪਰੋ। ਨਹੀਂ ਤਾਂ ਅਸੀਂ ਮਾਮਲਾ ਉਹਨਾਂ ਨੂੰ ਹੀ ਦੇ ਦਿਆ ਕਰਾਂਗੇ, ਉਹ ਆਪੇ ਸਾਡੀ ਰੱਖਿਆ ਕਰਨਗੇ, ਤੁਸੀਂ ਸਾਨੂੰ ਛੁੱਟੀਆਂ ਦੇ ਦਿਓ। ਜੇ ਤੁਸੀਂ ਮਾਮਲਾ ਲੈਣਾ ਸਾਡੇ ਕੋਲੋਂ ਫਿਰ ਸਾਡੀ ਸਹਾਇਤਾ ਕਰੋ, ਤੁਹਾਨੂੰ ਅਸੀਂ ਮਾਮਲਾ ਕਾਹਦਾ ਤਾਰਦੇ ਹਾਂ ਜੇ ਤੁਸੀਂ ਸਾਡੀ ਰੱਖਿਆ ਨਹੀਂ ਕਰ ਸਕਦੇ। ਉਹਨੇ ਫੌਜ ਬਹੁਤੋ ਕਰ ਲਈ। ਫਿਰ ਉਹਨਾਂ ਨੇ ਫੌਜ ਇਕੱਠੀ ਕੀਤੀ, ਪਹਾੜੀ ਰਾਜਿਆਂ ਨੇ, ਸਾਰੀਆਂ ਬਾਈ ਧਾਰ ਦੀਆਂ ਰਿਆਸਤਾਂ ਦੇ ਰਾਜਿਆਂ ਨੇ ਜਿੰਨੀ ਛੇੜ ਸੀ ਪਿੰਡਾਂ ਨਗਰਾਂ ਦੀ ਉਹ ਇਕੱਠੀ ਕੀਤੀ, ਦਿੱਲੀ ਤੋਂ ਵੀ ਆਪਣੀ ਮਦਦ ਲਈ ਫੌਜ ਬੁਲਾ ਲਈ। ਉਨ ਪੈ ਦਰਬ ਆਵਤ ਬੋਤਈ। ਕਹਿਣ ਲੱਗੇ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਨੰਦਪੁਰ ਸਾਹਿਬ ਬੜੀਆਂ ਫੌਜਾਂ ਇਕੱਠੀਆਂ ਕਰ ਲਈਆਂ, ਉਹਨਾਂ ਕੋਲ ਬੜੀ ਆਮਦਨ ਹੈ, ਬੜਾ ਪੈਸਾ ਆਉਂਦਾ ਚਾਰੇ ਪਾਸੇ ਉਹਨਾਂ ਕੋਲ ਚੱਲ ਕੇ। ਉਹ ਗੁਰੂ ਕਹਾਵੇ ਸਾਰੀ ਹਿੰਦ। ਉਹ ਸਾਰੇ ਹਿੰਦ ਦਾ ਗੁਰੂ ਕਹਾਉਂਦਾ, ਉਹ ਹਿੰਦੂਆਂ ਦਾ ਵੀ ਗੁਰੂ ਕਹਾਉਂਦਾ ਤੇ ਸਿੱਖਾਂ ਦਾ ਵੀ ਗੁਰੂ ਕਹਾਉਂਦਾ। ਉਹ ਚਾਹੇ ਮਾਰੇ ਪਤਸ਼ਾਹਨ ਜਿੰਦ। ਉਹ ਇਹੋ ਜਿਹਾ ਬਲੀ ਹੈ ਜੇ ਚਾਹੇ ਨਾ ਤੇ ਇੱਥੇ ਦਿੱਲੀ ਆ ਕੇ ਪਾਤਸ਼ਾਹਾਂ ਦੀ ਜਿੰਦ ਨੂੰ ਵੀ ਖਤਮ ਕਰ ਸਕਦਾ, ਉਹਨਾਂ ਦੀ ਜਿੰਦ ਵੀ ਕੱਢ ਸਕਦੇ ਹਨ। ਉਹ ਆਪ ਸੱਚਾ ਪਾਤਸ਼ਾਹ ਕਹਾਵੇ। ਉਹ ਤਾਂ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਕਹਾਉਂਦੇ ਨੇ। ਦਿੱਲੀ ਦਾ ਪਾਤਸ਼ਾਹ ਤਾਂ ਇਕੱਲਾ ਪਾਤਸ਼ਾਹ ਨਾ,
ਉਹ ਕਹਿੰਦੇ ਅਸੀਂ ਪਾਤਸ਼ਾਹਾਂ ਦੇ ਪਾਤਸ਼ਾਹ ਸੱਚੇ ਪਾਤਸ਼ਾਹ ਹਾਂ। ਤਦੇ ਛੇਵੇਂ ਪਾਤਸ਼ਾਹ ਨੂੰ ਕਿਹਾ ਨਾ ਭਾਈ ਗੁਰਦਾਸ ਨੇ, ਦਿਨ ਦੁਨੀ ਦਾ ਪਾਤਸ਼ਾਹ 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 ਅਡੋਲਾ ਦੀਨ ਦੁਨੀ ਦਾ ਪਾਤਸ਼ਾਹ। ਉਹ ਤਾਂ ਸੱਚਾ ਪਾਤਸ਼ਾਹ ਆਪਣੇ ਆਪ ਨੂੰ ਕਹਾਉਂਦੇ ਹਨ। ਉਹ ਤੁਮਕੋ ਝੂਠਾ ਸ਼ਾਹ ਬਣਾਵੇ, ਆਪਣੇ ਆਪ ਨੂੰ ਸੱਚਾ ਪਾਤਸ਼ਾਹ ਕਹਾ ਕੇ ਤੈਨੂੰ ਝੂਠਾ ਪਾਤਸ਼ਾਹ ਕਹਾਉਂਦੇ ਹੈ। ਕਹਿੰਦੇ ਉਹ ਜਿਹੜਾ ਦਿੱਲੀ ਦਾ ਬਾਦਸ਼ਾਹ ਉਹ ਤਾਂ ਝੂਠਾ, ਸੱਚੇ ਪਾਤਸ਼ਾਹ ਤਾਂ ਅਸੀਂ ਹਾਂ, ਉਹ ਏਦਾਂ ਕਹਿੰਦੇ ਹਨ। ਉਸ ਦਰਬ ਕਰੋੜਨ ਕੀ ਥੋੜਨਾ, ਉੱਥੇ ਤਾਂ ਕਰੋੜਾਂ ਰੁਪਈਆ ਆਉਂਦਾ ਉਹਨਾਂ ਕੋਲ, ਪੈਸੇ ਦੀ ਉਹਨਾਂ ਕੋਲ ਕੋਈ ਕਮੀ ਨਹੀਂ, ਖਜ਼ਾਨੇ ਉਹਨਾਂ ਦੇ ਭਰੇ ਪਏ ਨੇ। ਕਈ ਰਸਾਇਣੀ ਰਹੇ ਸੰਗਵਾਏ, ਉਹਨਾਂ ਦੇ ਕੋਲ ਬੜੇ ਰਸਾਇਣੀ ਰਹਿੰਦੇ ਆ। ਰਸਾਇਣੀ ਕਹਿੰਦੇ ਆ ਜਿਹੜੇ ਸੋਨਾ ਬਣਾਉਣ ਵਾਲੇ, ਉਹ ਕਹਿੰਦੇ ਉਹਨਾਂ ਕੋਲ ਤਾਂ ਸੋਨਾ ਬਣਾਉਣ ਵਾਲੇ ਬੰਦੇ ਬੜੇ ਰਹਿੰਦੇ ਆ, ਉਹਨਾਂ ਕੋਲ ਰਸਾਇਣ ਨੇ, ਉਹ ਤਾਂ ਸੋਨੇ ਦੇ ਵੱਡੇ ਵੱਡੇ ਪਾਲਕੀਆਂ ਬਣਾ ਲੈਂਦੇ ਆ ਮਿੰਟਾਂ ਸਕਿੰਟਾਂ 'ਚ, ਉਹ ਤਾਂ ਸੋਨੇ ਦੇ ਗਹਿਣੇ ਬਣਾਉਣ ਵਾਸਤੇ, ਉਹਨਾਂ ਕੋਲ ਜਿੰਨੇ ਸ਼ਸਤਰ ਨੇ ਸਾਰੇ ਸ਼ਸਤਰਾਂ ਦੇ ਉੱਤੇ ਸੋਨਾ ਮੜਿਆ ਹੋਇਆ। ਰਾਜੇ ਭੀਮ ਚੰਦ ਕਹਿਲੂਰੀਏ ਕਹੀ, ਇਹਦਾ ਰਾਜੇ ਭੀਮ ਚੰਦ ਕਹਿਲੂਰੀ ਨੇ ਗੱਲ ਕਹੀ। ਨੌਰੰਗੇ ਪਾਤਸ਼ਾਹ ਸੁਣ ਚਿੰਤਾ ਪਈ, ਉਧਰ ਨੌਰੰਗੇ ਨੇ ਜਦੋਂ ਇਹ ਗੱਲ ਸੁਣੀ ਤੇ ਉਹਦਾ ਮਨ ਵੀ ਚਿੰਤਤ ਹੋਇਆ। ਮਤ ਕਤ ਹਮ ਪਰ ਚੜ ਆਏ, ਨੌਰੰਗੇ ਨੂੰ ਫਿਕਰ ਸੀ ਕਿ ਕਿਤੇ ਗੁਰੂ ਜੀ ਇਧਰ ਸਾਡੇ ਵੱਲ ਦਿੱਲੀ ਵਾਲੇ ਪਾਸੇ ਨਾ ਚੜ ਕੇ ਆ ਜਾਣ। ਕੱਚੀ ਬਲਾਏ ਅਬ ਲਈਏ ਦਬਾਏ, ਕਹਿੰਦੇ ਹਾਲੇ ਉਹਨਾਂ ਕੋਲ ਫੌਜ ਘੱਟ ਹੈ ਤੇ ਜਿੰਨਾ ਛੇਤੀ ਦਬਾ ਸਕਦੇ ਆ ਦਬਾ ਲਵਾਂਗੇ। ਜਦੋਂ ਵੱਧ ਗਏ ਪਹਾੜੀਏ ਕਹਿੰਦੇ ਹਾਲੇ ਤਾਂ ਥੋੜੀ ਫੌਜ ਆ, ਪਰ ਜਿਵੇਂ ਉਹ ਵੱਧ ਰਹੇ ਨੇ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਇੱਥੇ ਦਿੱਲੀ ਆ ਕੇ ਅਕਾਲ ਅਕਾਲ ਕਰਨ ਲੱਗ ਪੈਣੀ ਹੈ। ਇਸ ਕਰਕੇ ਹੁਣੇ ਹੀ ਉਹਨਾਂ ਨੂੰ ਦਬਾ ਲਈਏ ਤੇ ਚੰਗੀ ਗੱਲ ਹੈ। ਨੌਰੰਗੇ ਨੇ ਵੀ ਇਹੀ ਵਿਚਾਰ ਕੀਤੀ। ਦੋਹਰਾ ਦਸ ਲੱਖ ਫੌਜ ਕਾਬਲ ਦਰੇ, ਪਤੀ ਦਿੱਲੀ ਹੋਤੀ ਰਖਾਏ। ਕਾਬਲ ਦਰ ਵਾਲੇ ਪਾਸੇ ਦੀ ਫੌਜ ਜਿਹੜੀ ਸੀ ਤਕਰੀਬਨ 10 ਲੱਖ ਫੌਜ ਨੇ ਦਿੱਲੀ ਰੱਖੀ ਹੋਈ ਸੀ ਨੌਰੰਗੇ ਨੇ। ਦੀਨੈ ਰੁਕੈ ਲਿਖ ਉਨ ਪੜੋ ਗੁਰ ਕਰ ਪਰ ਥਾਏ, ਉਹਨਾਂ ਨੂੰ ਰੁੱਕਾ ਭੇਜ ਦਿੱਤਾ ਵੀ ਤੁਸੀਂ ਜਾ ਕੇ ਆਨੰਦਪੁਰ ਸਾਹਿਬ ਗੁਰੂ ਜੀ ਤੇ ਹਮਲਾ ਕਰੋ। ਚੌਪਈ ਚਾਰ ਵੱਲ ਤੇ ਫੌਜ ਸੋ ਦੌੜੀ, ਹੁਣ ਆਨੰਦਪੁਰ ਸਾਹਿਬ ਦੇ ਚਤਰਫਿਓ ਫੌਜਾਂ ਦੌੜ ਕੇ ਆਈਆਂ। ਛੁਰੀ ਦੇਰ ਸੰਗ ਕਾਹਲ ਦੌੜੀ, ਔਰ ਕਹਿੰਦੇ ਬੜੀ ਕਾਹਲੀ ਦੇ ਨਾਲ ਤੇਜ਼ੀ ਦੇ ਨਾਲ ਚੱਲ ਕੇ ਆਏ ਢਿੱਲ ਛੱਡ ਕੇ। ਸਿੱਖ ਹੋਤੇ ਤੇ ਸੋ ਉਨ ਸਾਥ, ਹੁਣ ਜਿਹੜੀਆਂ ਤੁਰਕਾਂ ਦੀਆਂ ਫੌਜਾਂ ਸੀ ਉਹਨਾਂ ਵਿੱਚ ਕੁਝ ਸਿੱਖ ਵੀ ਨੌਕਰੀਆਂ ਕਰਦੇ ਸਰਕਾਰੀ ਮਹਿਕਮਿਆਂ 'ਚ। ਜਦੋਂ ਉਹਨਾਂ ਨੇ ਵੇਖਿਆ ਵੀ ਇਹ ਫੌਜ ਆਨੰਦਪੁਰ ਸਾਹਿਬ ਚੱਲੀ ਹੈ ਤਾਂ ਉਹਨਾਂ ਨੇ ਆਪਣੀ ਪਹਿਲੀ ਜ਼ਿੰਮੇਵਾਰੀ ਸਮਝਦਿਆਂ ਗੁਰੂ ਸਾਹਿਬ ਕੋਲ ਖਬਰ ਭੇਜੀ। ਕਲੀ ਖਬਰ ਉਨ ਸੁਣ ਸੁਣ ਬਾਤ, ਉਹਨਾਂ ਸਤਿਗੁਰਾਂ ਦੇ ਕੋਲ ਖਬਰ ਭੇਜੀ ਵੀ ਕਿੰਨੀ ਫੌਜ ਹੈ, ਕਿਹੜੇ ਪਾਸਿਓਂ ਕਿੱਧਰੋਂ ਆ ਰਹੀ ਹੈ। ਸੁਣ ਆਨੰਦਪੁਰ ਭਾਜੜ ਪਰੀ, ਆਨੰਦਪੁਰ ਸਾਹਿਬ ਦੇ ਵਿੱਚ ਇੱਕਦਮ ਜਿਹੜੀ ਆਨੰਦਪੁਰ ਸਾਹਿਬ 'ਚ ਆਮ ਰਹਿਣ ਵਾਲੀ ਪਬਲਿਕ ਸੀ ਉਹਨਾਂ 'ਚ ਇੱਕਦਮ ਭਗਦੜ ਮੱਚ ਗਈ ਕਿ ਦੁਸ਼ਮਣਾਂ ਦੀ ਫੌਜ ਆ ਰਹੀ ਹੈ। ਲੋਕਨ ਨਠਨ ਨਾ ਲੱਭੇ ਗਰੀ, ਹੁਣ ਆਨੰਦਪੁਰ ਸਾਹਿਬ ਦੇ ਜਿਹੜੇ ਆਮ ਲੋਕ ਸੀ, ਇੱਕ ਤਾਂ ਫੌਜਾਂ ਸੀ ਮਹਾਰਾਜ ਜੀ ਦੀਆਂ, ਇੱਕ ਜਿਹੜੇ ਆਮ ਉੱਥੇ ਲੋਕ ਰਹਿੰਦੇ ਸੀ ਦੁਕਾਨਦਾਰ ਬਣੀਏ ਆਦਿਕ, ਉਹ ਹੁਣ ਭੱਜਣਾ ਚਾਹੁੰਦੇ ਪਰ ਉਹਨਾਂ ਨੂੰ ਕੋਈ ਥਾਂ ਨਹੀਂ ਲੱਭਦੀ ਕਿੱਧਰ ਜਾਈਏ ਭੱਜ ਕੇ। ਸਤਿਗੁਰ ਰਿਓ ਬਹੁ ਧੀਰ ਤਰਵਾਏ, ਕਲਗੀ ਧਰ ਜੀ ਉਹਨਾਂ ਨੂੰ ਧੀਰਜ ਦਿੰਦੇ ਆ, ਉਹ ਭੱਜੋ ਨਾ ਤੁਸੀਂ, ਨੱਠੋ ਨਾ, ਕਾਲੇ ਨਾ, ਹੌਸਲਾ ਕਰੋ। ਸਤਿਗੁਰੂ ਜੀ ਉਹਨਾਂ ਨੂੰ ਧੀਰਜ ਦਿੰਦੇ ਹਨ। ਕਰੂ ਗੋ ਸਤਿਗੁਰ ਆਨ ਸਹਾਏ, ਸਤਿਗੁਰੂ ਜੀ ਤੁਹਾਡੀ ਸਹਾਇਤਾ ਕਰਨਗੇ, ਗੁਰੂ ਨਾਨਕ ਸਾਹਿਬ ਤੁਹਾਡੀ ਸਹਾਇਤਾ ਕਰਨਗੇ, ਏਦਾਂ ਹੌਸਲਾ ਨਾ ਢਾਓ, ਏਦਾਂ ਕਾਹਲੇ ਪੈ ਕੇ ਭੱਜੋ ਨਾ। ਅਨ ਪੁੱਛੇ ਲੋਕ ਭਜਨ ਪਏ, ਮਹਾਰਾਜ ਜੀ ਤੋਂ ਬਿਨਾਂ ਪੁੱਛਿਆ ਕਈ ਲੋਕ ਉੱਥੋਂ ਭੱਜਣ ਦੀ ਤਿਆਰੀ ਕਰਕੇ ਚੱਲ ਪਏ। ਨਾਹੀਂ ਗੁਰੂ ਜੀ ਆਖੇ ਰਹੇ, ਉਹ ਸਤਿਗੁਰਾਂ ਦੇ ਆਖੇ ਨਹੀਂ ਲੱਗੇ, ਚੋਰੀ ਛਿਪੇ ਆਨੰਦਪੁਰ ਸਾਹਿਬ ਤੋਂ ਭੱਜ ਕੇ ਜਾਣ ਲੱਗੇ ਕਈ। ਸਤਿਗੁਰ ਕਹਿਓ ਤੁਮ ਦ੍ਰਿੜਤਾ ਧਾਰੋ, ਫਿਰ ਹੌਸਲਾ ਦਿੰਦੇ ਆ, ਉਹ ਪੱਕੇ ਰਹੋ ਕੱਚੇ ਪਿਲਿਓ,
ढिल मठ ना करो, हिरदे च परपकता धारण करो। करतार आए हम करो गो सहारो, करतार साड़ी सहायता करेगा क्योंकि ये पंथ करतार दा है। आई आई चों तरफों होए, कहंदे उधरों दुश्मना दी फौज आई आई च तरफों हो गई, चारे पासों दुश्मना दी फौज ने घेरे पा ले। डाड सके कर नने कोए, कहंदे जेड़ा डाडा साहब है ना, भावें जिन्नी मर्जी फौज आ जाए जो डाडा राखा बन जाए ते फिर कुछ नहीं बिगाड़ सकदे। डोगरे राजे बाई आए, पर दुश्मना दी फौज बहुत ज्यादा सी, कहंदे जिन्ने डोगरे राजे सी पहाड़िए ए बाई धारा दे राजे आए। जालंधरीए तो बाई ताए, जेड़े जलंधर दी रियास दे अधीन सत धारावां सन ओ भी आए। दोहरा सरहंदी ओ मलेरियन लियो रोपड़ दरे रुकाए, इन्हां ने लेंदे वाला पासा आके घेर लिया। इधर सरहंदी सूबेदार ने ते मलेरिए पठाना ने, इन्हां ने रोपड़ वाले पासों अगों आके रस्ता रोकिया। दुआबो रोकियो लोरियन परबतियन परबत थाए, जिहड़ा दुआबे दा इलाका सी उधरों दुआबे दे इलाके नूं रोकण लई परले पास्यों आनंदपुर साहब तों जिहड़े लाहौरी सूबेदार दी फौज सी उह आ गई। इधरों पहाड़िए एक पासों पहाड़ वाला राह रोक के इदां चारे पास्यों घेराबंदियां कर लईआं। चौपाई चार ओर उन घेरा लायो, आनंदपुर साहब नूं चारे पास्यों इदां घेराबंदी कीती ना मलेच्छा ने। अन्न कास कच बढ़न न पायो, ना अंदर अन्न जान दिंदे ने ना घोड़ियां लई घा पट्ठा जान दिंदे ने। लोकन को बो ओखी पाई, हुण जिहड़े अंदर आम लोक भी रहिंदे सी आनंदपुर साहब च उहनां लई औखियाई होई। लोकन तब नठन की ठई, हुण आनंदपुर साहब च बहुते जिहड़े लोक दुकानदार आदि सन उहनां ने ਨੱਠਣ ਦੀ ਤਿਆਰੀ ਕੀਤੀ। ਤਬ ਸਤਿਗੁਰ ਇਮ ਲੋਕਨ ਕਈ, ਸਤਿਗੁਰੂ ਜੀ ਨੇ ਉਹਨਾਂ ਨੂੰ ਸੰਬੋਧਨ ਕਰਕੇ ਕਿਹਾ, ਤੁਮ ਨੱਠੇ ਬਚਤੇ ਅਬ ਨਹੀਂ, ਮਹਾਰਾਜ ਜੀ ਕਹਿੰਦੇ ਜੇ ਨੱਠ ਕੇ ਜਾਓਗੇ ਵੀ ਤੇ ਤਾਂ ਵੀ ਬਚਣ ਨਹੀਂ ਲੱਗੇ, ਬਾਹਰ ਦੁਸ਼ਮਣ ਦੀ ਫੌਜ ਹੈ ਅੰਦਰ ਤਾਂ ਬਚੇ ਰਹੋਗੇ, ਪਰ ਬਾਹਰ ਉਹਨਾਂ ਨੇ ਤੁਹਾਨੂੰ ਨਹੀਂ ਛੱਡਣਾ ਜੇ ਜਾਓਗੇ। ਕੋਈ ਬਿੱਦ ਦੇ ਭਗਵੰਤ ਬਣਾਏ, ਹੌਸਲਾ ਕਰਕੇ ਬੈਠੇ ਰਹੋ, ਕੁਝ ਸਮੇਂ ਦੀ ਗੱਲ ਹੈ, ਪਰਮੇਸ਼ਰ ਨੇ ਕੋਈ ਨਾ ਕੋਈ ਵਿਧੀ ਆਪੇ ਬਣਾ ਦੇਣੀ ਹੈ। ਜਲਤੀ ਅਗਨ ਬਰਖਾ ਬਰਖਾਏ, ਕਹਿੰਦੇ ਜੀ ਇੱਥੇ ਹੁਣ ਕੀ ਵਿਧੀ ਬਣਨੀ ਹੈ ਭਲਾ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਪਤਾ ਕੀ ਕਰਦਾ, ਜੋ ਜੰਗਲ ਦੀ ਅੱਗ ਬੇਕਾਬੂ ਹੋ ਜਾਂਦੀ ਹੈ ਨਾ, ਵੀ ਬੁਝਾਇਆ ਬੁਝਦੀ ਨਹੀਂ, ਤੇ ਉਸ ਬਲਦੀ ਅੱਗ ਨੂੰ ਬੁਝਾਉਣ ਲਈ ਰੱਬ ਮੀਂਹ ਪਾ ਦਿੰਦਾ ਹੈ। ਇਹ ਨਹੀਂ ਪਤਾ ਵੀ ਉਹਨੇ ਕੀ ਕਰ ਦੇਣਾ, ਬਲਦੀ ਨੂੰ ਬੁਝਾਉਣ ਲਈ ਮੀਂਹ ਪਾ ਦਿੰਦਾ ਤੇ ਅੱਗ ਬੁਝ ਜਾਂਦੀ ਹੈ। ਇਸ ਕਰਕੇ ਹੌਸਲਾ ਕਰਕੇ ਬੈਠੇ ਰਹੋ, ਪਰਮੇਸ਼ਰ ਕੋਈ ਨਾ ਕੋਈ ਵਿਧੀ ਆਪੇ ਬਣਾ ਦੇਗਾ। ਸਿੰਘ ਹੈ ਹਮ ਸੰਗ ਚਾਰ ਹਜ਼ਾਰ, 4000 ਤਕਰੀਬਨ ਸਿੰਘ ਸੀ ਮਹਾਰਾਜ ਜੀ ਦੇ ਨਾਲ। ਸਕੇ ਨਾ ਪਰ ਹਮ ਪੈ ਲੱਖ ਚਾਰ, ਮਹਾਰਾਜ ਜੀ ਕਹਿੰਦੇ ਭਾਵੇਂ 4 ਲੱਖ ਆ ਜਾਣ, 4000 ਸਾਡੇ ਸਿੰਘ ਇਹਨਾਂ 4 ਲੱਖ ਦੇ ਉੱਤੇ ਭਾਰੂ ਪੈਣਗੇ। ਹੋਵੋ ਗੋ ਉਨਕੋ ਜਾਨ ਪਿਆਰੀ, ਉਹਨਾਂ ਨੂੰ ਆਪਣੀਆਂ ਜਾਨਾਂ ਪਿਆਰੀਆਂ ਨੇ ਜਿਹੜੇ ਆ ਬਾਹਰ ਲੜਨ ਆਏ ਨੇ ਦੁਸ਼ਮਣ। ਹਮ ਪਰ ਸਕੇ ਨਿਕਰਨੇ ਵਾਰੀ, ਤੇ ਸਾਡੇ ਜਿੰਨੇ ਸਿੰਘ ਨੇ ਜਾਨਾਂ ਪਿਆਰੀਆਂ ਕਰਕੇ ਨਹੀਂ ਲੜਦੇ, ਇਹ ਤਾਂ ਜਾਨਾਂ ਤਲੀਆਂ ਤੇ ਧਰ ਕੇ ਲੜਨ ਵਾਲੇ ਯੋਧੇ ਨੇ। ਤੋ ਲੋਕਨ ਮਾਤਾ ਸਮਝਾਈ, ਮਹਾਰਾਜ ਜੀ ਰੋਕਦੇ ਉਹਨਾਂ ਵਿੱਚੋਂ ਕੁਝ ਮਸੰਦ ਸੀ ਜਾਂ ਹੋਰ ਜਿਹੜੇ ਲੋਕ, ਉਹ ਮਾਤਾ ਜੀ ਨੂੰ ਆ ਕੇ ਕਹਿੰਦੇ, ਤੂੰ ਰਾਜਨ ਸਿਓ ਲੋ ਗੱਲ ਬਣਾਈ, ਮਾਤਾ ਜੀ ਗੁਰੂ ਜੀ ਤਾਂ ਨਹੀਂ ਮੰਨਦੇ, ਤੁਸੀਂ ਇਹਨਾਂ ਰਾਜਿਆਂ ਨਾਲ ਕੋਈ ਗੱਲਬਾਤ ਕਰੋ, ਇਹਨਾਂ ਨਾਲ ਸੰਧੀ ਕਰੋ। ਸਤਿਗੁਰ ਸੁਣ ਕਈ ਪਰਬਤੀ ਦਗੇਦਾਰ, ਮਾਤਾ ਜੀ ਨੇ ਜਦੋਂ ਸਤਿਗੁਰਾਂ ਨੂੰ ਕਿਹਾ ਤੇ ਸਤਿਗੁਰਾਂ ਆਖਿਆ, ਮਾਤਾ ਜੀ ਇਹ ਪਹਾੜੀਏ ਦਗੇਬਾਜ ਨੇ, ਇਹ ਭਰੋਸੇ ਯੋਗ ਨਹੀਂ ਹਨ। ਸੋ ਲੇਵੇਂਗੇ ਲੁੱਟ ਤੋਹੇ ਮਾਰ, ਜੇ ਤੁਸੀਂ ਜਾਓਗੇ ਵੀ ਨਾ ਇਹਨਾਂ ਤੇ ਭਰੋਸਾ ਕਰਕੇ, ਤੁਹਾਨੂੰ ਲੁੱਟਣਗੇ ਤੇ ਮਾਰਨਗੇ। ਦੋਹਰਾ ਇਹ ਦਗੇਦਾਰ ਹੈ ਆਦਿ ਕੇ ਇਨ ਪਰ ਮਤ ਪਤੀ ਆਏ, ਪਹਾੜੀਏ ਦਗੇਬਾਜ ਨੇ ਮੁੱਢ ਤੋਂ ਹੀ, ਇਹਨਾਂ ਤੇ ਭਰੋਸਾ ਨਾ ਕਰੋ ਮਾਤਾ ਜੀ। ਇਹ ਲੇਵੇਂਗੇ ਸਭਨ ਫੜ
ਉਹ ਦੇਵੇਂ ਕਹਿ ਦੇ ਪਾਏ। ਇਹ ਬਾਹਰ ਗਿਆਂ ਨੂੰ ਫੜ ਲੈਣਗੇ ਜਾਂ ਕੈਦ 'ਚ ਜਾ ਕੇ ਸੁੱਟ ਦੇਣਗੇ। ਚੌਪਈ ਤੋ ਮਾਤਾ ਕਈ ਉਨ ਠਾਕਰ ਉਠਾਏ। ਮਾਤਾ ਜੀ ਕਹਿਣ ਲੱਗੇ ਮਹਾਰਾਜ ਜੀ ਨੂੰ, ਲਾਲ ਜੀ ਉਹਨਾਂ ਨੇ ਤਾਂ ਠਾਕੁਰ ਦੀ ਪੂਜਾ ਕਰਕੇ ਕਸਮ ਖਾਧੀ ਹੈ, ਕੁਰਾਨ ਦੀ ਕਸਮ ਖਾਧੀ ਹੈ। ਨਹੀਂ ਹਮ ਸੋ ਸਕੇ ਦਗੋ ਕਮਾਏ। ਆਪਣੇ ਭਗਵਾਨ ਦੀ ਕਸਮ ਖਾਧੀ ਹੈ, ਉਹ ਸਾਡੇ ਨਾਲ ਦਗਾ ਥੋੜ੍ਹੀ ਕਰਨਗੇ, ਕਸਮ ਖਾ ਕੇ ਥੋੜ੍ਹੀ ਏਦਾਂ ਕਰਨਗੇ। ਸਤਿਗੁਰ ਕਹਿਆ ਤੁਮ ਲਿਓ ਪਤੀ ਆਏ। ਮਹਾਰਾਜ ਜੀ ਕਹਿੰਦੇ ਫਿਰ ਵਿਖਾ ਦਿੰਦੇ ਹਾਂ ਮਾਤਾ ਜੀ ਵੀ ਕਿਵੇਂ ਦਗਾ ਕਰਨਗੇ, ਤੁਹਾਨੂੰ ਉਹ ਵੀ ਵਿਖਾ ਦਿੰਦੇ ਹਾਂ। ਮਾੜ ਮੋਟ ਕਿਚ ਚੀਜ਼ ਤਰਵਾਏ। ਜਿਹੜੀਆਂ ਚੀਜ਼ਾਂ ਪਈਆਂ ਕੋਈ ਪੁਰਾਣੀਆਂ ਫਟੀਆਂ ਪੁਰਾਣੀਆਂ ਵਸਤੂਆਂ ਉਹ ਚੁੱਕ ਕੇ ਗੱਡਿਆਂ 'ਚ ਲੱਦ ਦਿਓ। ਟੂਟੀ ਫੂਟੀ ਜੋ ਮਾਰੀ ਚੀਜ਼ਾਂ, ਜਿਹੜੀਆਂ ਕੋਈ ਟੁੱਟੀਆਂ ਭੱਜੀਆਂ ਮਾੜੀਆਂ ਚੀਜ਼ਾਂ ਪਈਆਂ ਨੇ, ਕਰੀ ਤਿਆਰ ਦੇਖਣ ਕੋ ਮੀਜਾ। ਉਹਨਾਂ ਦਾ ਪਖੰਡ ਵੇਖਣ ਲਈ, ਦਗੇਬਾਜ਼ੀ ਵੇਖਣ ਲਈ ਮਹਾਰਾਜ ਜੀ ਨੂੰ ਤਿਆਰ ਕਰਕੇ ਬਾਹਰ ਭੇਜਣ ਦੀ ਤਿਆਰੀ ਕੀਤੀ। ਭਾਰ ਬਰਦਾਰੀ ਲੱਦ ਚਲਾਈ। ਭਾਰ ਬਰਦਾਰੀ ਬਲਦਾਂ ਦੇ ਉੱਤੇ ਲੱਦ ਕੇ ਉਹਨਾਂ ਨੂੰ ਟੋਰਿਆ। ਦਰਬ ਤੋਰੀ ਇਮ ਗੁਰੂ ਬਜਾਈ। ਬਾਹਰ ਸੁਨੇਹਾ ਭੇਜ ਦਿੱਤਾ ਵੀ ਗੁਰੂ ਦਾ ਖਜ਼ਾਨਾ ਚੱਲਿਆ ਹੈ, ਪਹਿਲਾਂ ਗੁਰੂ ਦਾ ਖਜ਼ਾਨਾ ਜਾਵੇਗਾ ਫਿਰ ਗੁਰੂ ਜੀ ਜਾਣਗੇ। ਇਹ ਬਾਤ ਰਾਜਨ ਕੰਨ ਪਈ। ਜਦੋਂ ਰਾਜਿਆਂ ਦੇ ਕੰਨੀ ਇਹ ਗੱਲ ਪਈ, ਕਰ ਹੱਲਾ ਸਭ ਹੂੰ ਲੁੱਟ ਲਈ। ਉਹਨਾਂ ਸਾਰੀਆਂ ਕਸਮਾਂ ਭੁਲਾ ਦਿੱਤੀਆਂ ਆਪਣੀਆਂ, ਤੋੜ ਕੇ ਆਏ ਹੱਲਾ ਕਰਕੇ ਲੁੱਟਣ ਵਾਸਤੇ। ਛਲੀਅਨ ਕੋ ਕਰ ਛਲ ਦਿਖ ਰਾ। ਉਹ ਜਿਹੜੇ ਛਲ ਕਰਨ ਵਾਲੇ ਮਹਾਰਾਜ ਜੀ ਨੇ ਉਹਨਾਂ ਨੂੰ ਅੱਗੋਂ ਛਲ ਲਿਆ ਕਲਗੀਧਰ ਜੀ ਨੇ। ਛਿਤਰ ਪੁਰਾਣਨ ਪਰ ਧਰਮ ਗਵਾਇਆ। ਕਹਿੰਦੇ ਕੀ ਮਿਲਿਆ, ਪੁਰਾਣੇ ਛਿੱਤਰ ਟੁੱਟੀਆਂ ਜੁੱਤੀਆਂ ਉਹ ਕਹਿੰਦੇ ਉਹਨਾਂ ਨੂੰ ਮਿਲੀਆਂ, ਉਹਦੇ ਉੱਤੇ ਉਹਨਾਂ ਨੇ ਆਪਣਾ ਧਰਮ ਭ੍ਰਸ਼ਟ ਕਰਕੇ ਗਵਾ ਲਿਆ। ਜੁੱਲੀ ਪਨਹੀਂ ਪਰ ਉਨ ਹੱਥ ਪਾਇਆ। ਪੁਰਾਣੀਆਂ ਜੁੱਲੀਆਂ ਜਿਵੇਂ ਜਿਨ੍ਹਾਂ 'ਚ ਖਟਮਲ ਪਏ ਹੋਏ, ਏਦਾਂ ਦੀਆਂ ਪੁਰਾਣੀਆਂ ਵਸਤੂਆਂ, ਘੋੜਿਆਂ ਦੀਆਂ ਜੁੱਲੀਆਂ, ਕਹਿੰਦੇ ਉਹਦੇ ਉੱਤੇ ਹੀ ਆਪਣਾ ਹੱਥ ਪਾਉਂਦੇ ਆ। ਜਦੋਂ ਵਿੱਚ ਲੇਦਾਦਕ ਹੱਥ ਪਾਉਂਦੇ, ਵਿੱਚ ਵਿਸ਼ਟਾ ਦੇ ਨਾਲ ਹੱਥ ਭਰ ਜਾਂਦਾ ਤੇ ਧਰਮ ਭ੍ਰਸ਼ਟ ਹੁੰਦਾ ਇਹਨਾਂ ਦਾ। ਭਏ ਸ਼ਰਮਿੰਦੇ ਹੱਥ ਦਰਬ ਨਾ ਆਇਆ। ਇਹ ਬੜੇ ਸ਼ਰਮਿੰਦਾ ਹੋਏ, ਹੱਥ ਦੇ ਵਿੱਚ ਕੁਝ ਨਹੀਂ ਆਇਆ। ਤੋ ਪੀ ਮਾਤਾ ਮੰਨੀ ਨਾ ਬਾਤ। ਕੁਝ ਦਿਨ ਬੀਤ ਗਏ, ਫਿਰ ਮਾਤਾ ਜੀ ਹੋਣਾ ਤੇ ਸਿੱਖਾਂ ਨੇ ਜਿਹੜੇ ਹੋਰ ਸਨ ਨਾਲ, ਉਹਨਾਂ ਨੇ ਮਾਤਾ ਜੀ ਦੇ ਸਮੇਤ ਜਿੱਦ ਕੀਤੀ ਜਾਣ ਦੀ। ਮੈਂ ਤੁਰ ਜਾਊਂਗੋ ਹੋਤ ਪ੍ਰਭਾਤ। ਮਾਤਾ ਜੀ ਨੇ ਵੀ ਕਹਿ ਦਿੱਤਾ ਵੀ ਅਸੀਂ ਤਾਂ ਕੱਲ ਸਵੇਰ ਹੁੰਦਿਆਂ ਚਲੇ ਜਾਣਾ, ਇੱਥੇ ਹੁਣ ਨਹੀਂ ਰਹਿਣਾ। ਹੁਤੀ ਮਾਤਾ ਸਭ ਲੋਕਨ ਸਿਖਾਈ। ਹੁਣ ਜਿਹੜੇ ਲੋਕ ਸਨ ਆਨੰਦਪੁਰ ਸਾਹਿਬ ਦੇ, ਬਾਕੀ ਉਹ ਮਾਤਾ ਜੀ ਨੂੰ ਅੱਗੇ ਕਰਦੇ ਸਨ। ਮਾਤਾ ਚੱਲਨੇ ਬਾਤ ਠਹਿਰਾਈ। ਅਖੀਰ ਤਿਆਰੀ ਕਰ ਲਈ ਵੀ ਹੁਣ ਅਸੀਂ ਆਨੰਦਪੁਰ ਸਾਹਿਬ ਨੂੰ ਛੱਡ ਕੇ ਜਾਣਾ ਹੀ ਜਾਣਾ। ਮਾਤਾ ਤੇ ਇਮ ਲੋਕ ਨੇ ਅਖਵਾ। ਮਾਤਾ ਜੀ ਕੋਲੋਂ ਵੀ ਇਹ ਗੱਲ ਗੁਰੂ ਸਾਹਿਬ ਨੂੰ ਕਹਾ ਦਿੱਤੀ। ਹਮ ਕੋਲੇ ਚੱਲ ਮੋਹਰੇ ਲਾਈ। ਇਹ ਮਾਤਾ ਜੀ ਨੂੰ ਇਹਨਾਂ ਨੇ ਕਿਹਾ ਕਿ ਮਾਤਾ ਜੀ ਸਾਨੂੰ ਤੁਸੀਂ ਮੂਹਰੇ ਲਾ ਕੇ ਲੈ ਕੇ ਚੱਲੋ। ਸੋ ਬਾਤ ਸਤਿਗੁਰ ਸੁਣ ਪਾਈ। ਕਲਗੀਧਰ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਵੀ ਇਹਨਾਂ ਤਿਆਰੀ ਕਰ ਲਈ, ਹੁਣ ਜਾਣਾ ਹੀ ਜਾਣਾ। ਮਨ ਮਦ ਸਤਿਗੁਰ ਇਮ ਠਹਿਰਾਈ। ਸਤਿਗੁਰੂ ਜੀ ਨੇ ਮਨ 'ਚ ਵਿਚਾਰ ਕੀਤੀ, ਕਲਗੀਧਰ ਜੀ ਨੇ ਸੋਚਿਆ, ਨੱਠੇ ਬਚੇਗਾ ਕੋ ਨਾਈ। ਇਹ ਜਦੋਂ ਇੱਥੋਂ ਨੱਠਣ ਭੱਜਣਗੇ, ਇਹਨਾਂ 'ਚੋਂ ਬਚਣਾ ਨਹੀਂ ਹੈ ਕਿਸੇ ਨੇ। ਮਹਾਰਾਜ ਜੀ ਜਾਣਦੇ ਸਨ ਕਿ ਇਹਨਾਂ ਦਾ ਵੱਡਾ ਨੁਕਸਾਨ ਹੋਵੇਗਾ ਜਦੋਂ ਜਾਣਗੇ। ਹਮ ਉਪਰ ਜਗ ਕਵਤ ਕਰਾਈ। ਫਿਰ ਉਹ ਗੱਲ ਸਾਡੇ ਤੇ ਆਵੇਗੀ ਵੀ ਗੁਰੂ ਜੀ ਨੇ ਇਹਨਾਂ ਨੂੰ ਰੱਖਿਆ ਨਹੀਂ, ਬਚਾਇਆ ਨਹੀਂ, ਫਿਰ ਗੱਲ ਸਾਡੇ ਤੇ ਆਉਣੀ ਹੈ। ਕਹਾਂ ਕਰੇ ਗੁਰ ਮੰਨੇ ਨਵਾਏ। ਹੁਣ ਗੁਰੂ ਕੀ ਕਰੇ ਜੇ ਸਿੱਖ ਮੰਨਣ ਹੀ ਨਾ। ਗੁਰੂ ਵੀ ਤਾਂ ਹੀ ਕੁਝ ਕਰ ਸਕਦਾ ਜੇ ਸਿੱਖ ਮੰਨਣਗੇ। ਚਾਰ ਔਰ ਲੋਕ ਨੱਠਣ ਜਾਏ। ਉਹਨੇ ਚਾਰੇ ਪਾਸੇ ਨੱਠਣ ਨੂੰ ਫਿਰਦੇ, ਇਹਨਾਂ ਦਾ ਨੁਕਸਾਨ ਹੋਣਾ। ਕੱਲ ਨੂੰ ਕੋਈ ਆਖੇਗਾ ਵੀ ਗੁਰੂ ਜੀ ਨੇ ਇਹਨਾਂ ਨੂੰ ਰੋਕਿਆ ਕਿਉਂ ਨਾ, ਇਹਨਾਂ ਦੀ ਰੱਖਿਆ ਕਿਉਂ ਨਾ ਕੀਤੀ। ਤੋ ਸਤਿਗੁਰ ਚਿਤ ਯੋਂ ਕਰ ਆਈ। ਮਹਾਰਾਜ ਜੀ ਦੇ ਚਿਤ ਵਿੱਚ ਫਿਰ ਏਦਾਂ ਫੁਰਨਾ ਆਇਆ, ਇਨ ਤੇ ਲੀਜੇ ਲਿਖਤ ਕਰਾਈ। ਮਹਾਰਾਜ ਜੀ ਕਹਿੰਦੇ ਇਹਨਾਂ ਕੋਲੋਂ ਲਿਖਤ ਕਰਾ ਲਈਏ ਵੀ ਕੱਲ ਨੂੰ ਇਹ ਸਾਨੂੰ ਜ਼ਿੰਮੇਵਾਰ ਨਾ ਠਹਿਰਾਉਣ, ਇੱਥੋਂ ਜਾਣ ਦੇ ਖੁਦ ਜ਼ਿੰਮੇਵਾਰ ਆਪ ਨੇ ਆਪਣੀ ਜਾਨ ਮਾਲ ਦੇ, ਅਸੀਂ ਇਹਨਾਂ ਦੇ ਰਾਖੇ ਨਹੀਂ ਹਾਂ, ਇਹ ਲਿਖਤ ਇਹਨਾਂ ਕੋਲੋਂ ਕਰਵਾ ਲਈਏ। ਦੋਹਰਾ ਤੋ ਸਤਿਗੁਰ ਕੇ ਤੀ ਕਈ ਯੇ ਹਮ ਜਾਓ ਲਿਖਾਏ। ਸਤਿਗੁਰੂ ਜੀ ਨੇ ਫਿਰ ਕਿਹਾ, ਚੰਗਾ ਭਾਈ ਜੀ ਨੇ ਜਾਣਾ ਜਾਓ,
पर सानू ए लिखत करके जाओ। सतगुर कहंदे थक गए हम मनी सिख ना काए। तुसी ए लिखो के गुरु साहब सानू कहंदे थक गए पर असी उन्हां दी गल नहीं मन्नी। ए लिखो कि असी गुरु जी दी गल नहीं मन्नी। चौपाई ओ दूई एती देओ तुम लिख। दूजी गल आ लिखो तुसी। तुम हम गुरु ना हम तुम सिख। तुसी साडे गुरु नहीं ते असी तुहाडे सिख नहीं। ए लिखत लिख के देओ सानू। तो लोकन इमहू लिख दे। एदा जेड़े लोक सन बहुत उन्होंने लिख दिता एदा महाराज जी नू। हो तो गुरु जी जिम थो कहे ओ। जिवें सतगुरां कहा ओदा ही उन्होंने लिख दिता बदावा। चाकर नफर टहल ले जो। जेड़े नौकर चाकर सन जा आनंदपुर साहब च होर लोक सन। पयो सबे जग बेमुख हो। ओ तकरीबन बेमुखी हो गए लिख के। ऐसो सतगुर सांग वरतायो। सतगुरां ने इहो जिहा सांग वरताया। इह कसवट्टी दा समां सी। किसे विरले ने कसवट्टी नूं झलणा सी। बुरे बखत इम लोकन दिखायो। कहिंदे इहो जिहा बड़ा औखा समां जिहड़ा सी उह आया है। लोक गए सब सिद्ध को हार। बहुतियां ने अपना सिद्क डुला दिता। ऐसी पई समें की कार। इहो जिही समें दी मार पई। जिम जिम सतगुर तीर तरावें। जिवें जिवें सतगुरु जी धीरज रखाउंदे ऐ तिम तिम लोक सो नठे जावे। ए लोक टिकदे नहीं नठण नूं तैयार भज के जांदे ने। दोहरा तो सतगुर फिर सिंगन पै चढ़ियो लिखायो ओम। फिर जेड़े महाराज जी दे सिंह सी फौजां अमृतधारी फौजां महाराज जी दे नाल रहण वालियां फिर महाराज जी ने उन्हां नूं कहा हाँ बई तुसीं भी लिखो जे तुसीं जाणा तां तुसीं भी लिख दिओ कि असी तुहाडे सिख नहीं तुसी साडे गुरु नहीं जे जाना ते तुसी भी लिख के जाओ। श्री खालसे तब ना लिखियो हम हुक्म ना मेटे हुकुम। पर खालसे ने नहीं लिखिया उन्हें आख्या महाराज असी तुहाडा हुक्म नहीं मेटना साडे प्राण चले जाणगे पर तुहाडा साथ छड के नहीं जावांगे। खालसे ने बदावा नहीं लिखिया जेड़े उत्थे आम लोग सी ना आनंदपुर साहब उन्होंने लिखिया भी असी नहीं तुहाडे सिख। जेड़ा खालसा सी ओह तां चमकौर दी गढ़ी ताईं साहब दे नाल आया है ते वक्ते उत्ते लड़ के उन्होंने शहादत दा जाम प्राप्त किया। वो कथा अगलिया प्रसंगा च आप जी सरवण करोगे। गुरु पंथ दा गुरु कलगीधर जी दा पवित्र इतिहास कथन करदिया होइया भुलां चुकां दी खिमा। दिन दुनींदा पातशाह दीन दुनींदा पातशाह दीन दुनींदा पातशाह दीन दुनींदा पातशाह दीन दुनींदा पातशाह दिन दुनींदा पातशाह दीन दुनींदा पातशाह दीन दुनींदा पातशाह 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 अडोला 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 वाहे गुरु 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 गुरु वाह